ਪਰ ਕੱਕਾ ਕਲਮ ਕਲਮ ਦੇ ਨਾਲ ਐਸਾ ਇਤਿਹਾਸ ਲਿਖਿਆ ਗਿਆ ਕਿ ਸਾਨੂੰ ਬੜੀਆਂ ਥਾਵਾਂ 'ਤੇ ਬਦਨਾਮ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਗੱਲ ਕਹਿ ਕੇ ਬਦਨਾਮ ਕਰਤਾ ਕਿ ਬੰਦਾ ਸਿੰਘ ਬਹਾਦਰ ਨੇ ਵਿਆਹ ਕਰਵਾ ਲਿਆ ਜੀ ਤਾਂ ਉਹ ਸ਼ਹੀਦ ਹੋ ਗਿਆ। ਉਹ ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਪਿਆ ਤਾਂ ਸ਼ਹੀਦ ਹੋ ਗਿਆ। ਨਾ ਬੰਦਾ ਸਿੰਘ ਬਹਾਦਰ ਨੇ ਕਿਤੇ ਆਪਣੇ ਆਪ ਨੂੰ ਗੁਰੂ ਕਹਾਇਆ ਅਤੇ ਜਿਹੜੇ ਗੁਰੂ ਆਪ ਗ੍ਰਿਸਤੀ ਹੈ ਉਹ ਬੰਦਾ ਸਿੰਘ ਬਹਾਦਰ ਨੂੰ ਕਿਵੇਂ ਰੋਕਣਗੇ ਤੂੰ ਵਿਆਹ ਨਹੀਂ ਕਰਵਾਉਣਾ ਭਾਈ। ਸਾਡੇ ਤਾਂ ਘਰ ਦੀ ਆਰੰਭਤਾ ਇੱਥੋਂ ਆ, ਜਿਹੜਾ ਬੰਦਾ ਗ੍ਰਿਸਤੀ ਹੈ ਉਹ ਪ੍ਰਵਾਨ ਹੈ। ਮਖੱਟੂ ਹੋਏ ਕੇ ਕੰਨ ਪੜਾਏ, ਗੁਰਪੀਰ ਸਦਾਏ, ਮੰਗਣ ਜਾਏ ਤਾਂ ਕਿ ਮੂੰਹ ਨਾ ਲੱਗੀਏ ਪਾਏ। ਬਾਪੂ ਖਾਂ ਜਿਹੜੇ ਵਿਹਲੇ ਲੋਕ ਨੇ, ਮਖੱਟੂ ਨੇ, ਇਹਨਾਂ ਦੇ ਤਾਂ ਮੱਥੇ ਤੱਕ ਨਹੀਂ ਲੱਗਣਾ ਹੈ। ਬਾਪੂ ਕਹਿੰਦਾ ਬਾਪੂ ਨੇ ਤਾਂ ਸਿੱਧਾ ਨੂੰ ਉਤਾਰਿਆ ਥੱਲੇ, ਇੱਥੇ ਭੰਗਰ ਨਾਥ ਵਰਗਾ ਬੁੱਢਾ ਹੋ ਕੇ ਬਾਪੂ ਨੇ ਕਿਹਾ ਕਮਲਾ ਨਾ ਬਣ। ਗੁਰੂ ਨਾਨਕ ਬਾਬੇ ਨੇ ਕਿਹਾ ਰੱਬ ਨੇ ਤੈਨੂੰ ਗਿਆਨ ਦਿੱਤਾ ਥੱਲੇ ਜਾ ਕੇ ਪਰਿਵਾਰ ਸਾਂਭ ਆ ਬੜਾ। ਇੱਥੇ ਤਾਂ ਬਾਪੂ ਨੇ ਸਿੱਧਾ ਨੂੰ ਮੇਰੇ ਮਾਲਕ ਨੇ ਗ੍ਰਿਸਤੀ ਬਣਾ ਦਿੱਤਾ, ਅੱਜ ਅਸੀਂ ਉਸ ਬਾਬੇ ਦੇ ਮਗਰ ਲੱਗ ਜਾਂਦੇ ਹਾਂ ਜੀ। ਬਾਬਾ ਤਾਂ ਬਹੁਤ ਸੁੱਚਾ ਵਾਲਾ ਜੀ, ਬਾਬੇ ਨੇ ਤਾਂ ਵਿਆਹ ਨਹੀਂ ਕਰਾਇਆ। ਇਹ ਕਿੱਥੇ ਲਿਖਿਆ ਕਿ ਜਿਹੜੇ ਬਾਬਾ ਵਿਆਹ ਨਹੀਂ ਕਰਾਉਂਦਾ ਚੰਗਾ? ਗੁਰਬਾਣੀ ਤਾਂ ਕਹਿੰਦੀ ਹੈ ਬਿੰਦ ਰਾਖ ਜੋ ਤਰੀਕੇ ਭਾਈ ਖੁਸਰੇ ਕਿਉਂ ਨਾ ਪਰਮਗਤ ਪਾਈ। ਜੇ ਵਿਆਹ ਨਾ ਕਰਾਉਣ ਦੇ ਨਾਲ ਰੱਬ ਮਿਲ ਜਾਂਦਾ, ਮਾਫ਼ ਕਰੋ ਖੁਸਰੇ ਦਾ ਕਦੇ ਵਿਆਹ ਹੀ ਨਹੀਂ ਹੁੰਦਾ। ਗੁਰਬਾਣੀ ਦੇ ਬੋਲ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਨੂੰ ਜੀਰੋ ਨਾ ਕਰੋ, ਇਤਿਹਾਸ ਨੂੰ ਪੜ੍ਹਿਓ। ਬੰਦਾ ਸਿੰਘ ਬਹਾਦਰ ਨੇ ਕਿਤੇ ਆਪਣੇ ਆਪ ਨੂੰ ਗੁਰੂ ਨੂੰ ਕਹਾਇਆ? ਮੈਂ ਗਾਂਹ ਜਾ ਕੇ ਗੱਲ ਕਰਦਾ ਹਾਂ। ਬੰਦਾ ਸਿੰਘ ਬਹਾਦਰ ਆਪ ਗ੍ਰਿਸਤੀ ਕਿਉਂਕਿ ਉਹਦੇ ਗੁਰੂ ਗ੍ਰਿਸਤੀ ਹੈ, ਗੁਰੂ ਦੇ ਦੱਸਿਓ ਅਤੇ ਮਾਰਗ 'ਤੇ ਤੁਰਨਾ ਹੈ।